ਆ ਬਾਈ 2 ਸਾਲਾਂ ਦੀ ਗੱਲ ਏ, ਕੋਈ ਬੰਦਾ ਸਲਾਮ ਦਾ ਜਵਾਬ ਨਹੀਂ ਦਿੰਦਾ ਸੀ। ਓਏ ਪਿੰਡਾਂ ਵਾਲਿਆ ਇਹਨਾਂ ਨੂੰ ਬੋਲਣ ਦਾ ਨਹੀਂ ਪਤਾ। ਮੈਂ ਕਿਹਾ ਕੋਈ ਗੱਲ ਨਹੀਂ ਮਿੱਠਿਆ, ਠੰਡ ਰੱਖੋ, ਟਾਈਮ ਲਿਆਵਾਂਗੇ। ਆ ਬਾਈ ਅੱਜ ਕੱਲ ਉਹੀ ਬੰਦੇ, ਉਹ ਸਾਡਾ ਵੀਰ ਆ ਗਿਆ, ਸਾਡਾ ਭਰਾ ਆ ਗਿਆ, ਅਸੀਂ ਤੇ ਬੜੀ ਦੇਰ ਤੋਂ ਇੱਕ ਦੂਏ ਨੂੰ ਜਾਣਦੇ ਆ। ਸਿੱਧੂ ਮੂਸੇਵਾਲੇ ਨੇ ਸਹੀ ਕਿਹਾ ਸੀ ਮਿੱਤਰਾ, ਸਿੱਖਿਆ ਸਟਰੀਟਾਂ ਵਿੱਚੋਂ, ਕਿਤਾਬਾਂ ਵਿੱਚ ਪੜ੍ਹਿਆ ਨਹੀਂ, ਤਿਣਕਾ ਔਕਾਤ ਸੀ, ਪਹਾੜਾਂ ਨਾਲ ਲੜਿਆ ਨਹੀਂ। ਸਿੱਖਿਆ ਸਟਰੀਟਾਂ ਤੋਂ, ਕਿਤਾਬਾਂ ਵਿੱਚੋਂ ਪੜ੍ਹਿਆ ਨਹੀਂ, ਤਿਣਕਾ ਔਕਾਤ ਸੀ, ਪਹਾੜਾਂ ਨਾਲ ਲੜਿਆ ਨਹੀਂ। ਕਹਿੰਦਿਆ ਸੀ